Welcome to Panglish Talk. ਜਿਵੇਂ ਕਿ ਤੁਹਾਨੂੰ ਪਤਾ ਹੈ that we are completing a book, How to Stop Worrying and Start Living by Dale Carnegie. ਇਸ book 'ਚ there is a complete part 7, and in part 7 there are 6 chapters. These 6 chapters are 6 ways, 6 techniques on preventing fatigue. Fatigue ਹੁੰਦੀ ਹੈ ਥਕਾਵਟ. You must be wondering ਕਿ ਇੱਕ book that is on worry, that is on preventing worry, and why the author has written chapters on preventing fatigue. ਮਤਲਬ ਇੱਕ ਕਿਤਾਬ ਜੋ ਕਿ ਵਰੀ ਦੇ ਉੱਤੇ ਹੈ, ਉਸ ਕਿਤਾਬ 'ਚ ਥਕਾਵਟ ਨੂੰ ਰੋਕਣ ਦੇ, ਨਾ ਦੂਰ ਕਰਨ ਦੇ ਨਹੀਂ. It's not about curing fatigue, it's about preventing fatigue. ਤਾਂ ਥਕਾਵਟ ਨੂੰ ਰੋਕਣ ਦੇ ਉੱਤੇ ਕਿਉਂ ਲਿਖਿਆ? And the answer is that there is a relation between fatigue and worry, and fatigue often produces worry. If I say it, fatigue often produces worry. ਥਕਾਵਟ ਕਰਕੇ, tiredness ਕਰਕੇ ਚਿੰਤਾ ਹੋ ਜਾਂਦੀ ਹੈ. Because you must have observed ਕਿ ਜਦੋਂ when our body is healthy, ਜਦੋਂ ਠੀਕ ਠਾਕ ਹੁੰਦੀ ਹੈ, ਐਕਟਿਵ ਹੁੰਦੀ ਹੈ, ਫਿਟ ਹੁੰਦੀ ਹੈ, then ਜਿਹੜੀ ਚਿੰਤਾ ਹੈ ਉਹ ਘੱਟ ਹੁੰਦੀ ਹੈ, ਐਂਡ ਅਸੀਂ ਕੋਈ ਜ਼ਿਆਦਾ ਬੋਦਰ ਨਹੀਂ ਕਰਦੇ, ਸੋਚਦੇ ਨਹੀਂ. ਬਟ on the other hand, when we are feeling tired, unhealthy, not well, ਤਾਂ ਉਸ ਟਾਈਮ 'ਤੇ ਚਿੰਤਾ ਜ਼ਿਆਦਾ ਹੁੰਦੀ ਹੈ. ਐਂਡ it's a fact, it's a proven thing that fatigue produces worry. That's why this whole part is written on preventing fatigue, right? So 6 ways on preventing fatigue, ਥਕਾਵਟ ਨੂੰ ਰੋਕਣ ਦੇ. And we will discuss about one technique, one method, and it's very simple. It is a truth, it's scientifically proven. What is this method? What is this rule? Let's talk about this. A है that take rest before you get tired. You have to take rest before you get tired. ਇਸ ਤੋਂ ਪਹਿਲਾਂ ਕਿ ਥਕਾਵਟ ਹੋ ਜੇ, ਰੈਸਟ ਕਰਾਓ ਬੋਡੀ ਨੂੰ ਰੈਸਟ 'ਚ ਲੈ ਕੇ ਆਓ. Rest often, rest before you get tired. And ਇਹ technique actual 'ਚ work ਕਰਦੀ ਹੈ. If we implement this on ourselves, on our body, this definitely works, and this dramatically improves our efficiency and ਆਪਣੀ ਕੰਮ ਕਰਨ ਦੀ ਸਮਰੱਥਾ ਨੂੰ ਕਈ ਗੁਣਾ ਵਧਾ ਦਿੰਦੀ ਹੈ. ਆਪਾਂ ਕਿਉਂਕਿ ਪਹਿਲੇ ਬੋਡੀ ਨੂੰ ਥੱਕਣ ਨਹੀਂ ਦਿੱਤਾ, the body is not fully exhausted, not tired, ਤਾਂ ਥੱਕਣ ਨਹੀਂ ਦਿੱਤਾ, ਤਾਂ ਪ੍ਰੋਪਰ ਰੈਸਟ ਲੈ ਲਈ ਪਹਿਲਾਂ ਹੀ, ਐਂਡ ਉਹ ਥੋੜ੍ਹੇ ਜਿਹੇ ਟਾਈਮ ਦੀ ਸ਼ਾਰਟ ਸਪੈਨ ਆਫ ਰੈਸਟ gives miraculous results. ਤਾਂ ਮਤਲਬ ਨੈਕਸਟ ਅੱਗੇ ਤੋਂ ਆਪਾਂ ਹੋਰ ਕੰਟੀਨਿਊਸਲੀ ਜਿਹੜੇ ਅੱਗੇ 3-4 ਘੰਟੇ ਹੋਰ ਕੰਮ ਕਰ ਸਕਦੇ ਹਾਂ. ਮਤਲਬ ਐਕਚੁਅਲ 'ਚ ਤਾਂ ਕਈ ਗੁਣਾ ਜ਼ਿਆਦਾ ਜੇ ਆਪਾਂ ਕੰਟੀਨਿਊਸਲੀ ਕੰਮ ਕਰ ਰਹੇ ਹਾਂ ਬਿਨਾਂ ਰੈਸਟ ਲਏ. ਐਂਡ ਇਹ ਚੈਪਟਰ ਦੇ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਆਪਾਂ ਆਪਣੇ ਵੇਕਿੰਗ ਲਾਈਫ ਦੇ ਵਿੱਚ ਲਾਈਕ ਦੇਰ ਆਰ 24 hours ਇਫ ਵੀ ਕੰਬਾਈਨ ਡੇ ਐਂਡ ਨਾਈਟ, ਉਸ 'ਚ 8 ਕੁ ਘੰਟੇ ਆਪਾਂ ਸੌਂਦੇ ਹਾਂ ਐਂਡ 16 ਘੰਟੇ ਜਾਗਦੇ ਹਾਂ ਨੋਰਮਲੀ ਔਨ ਐਨ ਐਵਰੇਜ. ਤਾਂ ਜੇ ਆਪਾਂ ਲਗਾਤਾਰ 9 ਸੌਂ ਕੇ 8 ਘੰਟੇ ਉਸ 'ਚੋਂ 1 ਘੰਟਾ ਘਟਾ ਦਈਏ ਐਂਡ ਉਸ 1 ਘੰਟੇ ਨੂੰ ਐਡ ਕਰ ਦਈਏ ਡਿਊਰਿੰਗ ਡੇ ਟਾਈਮ, ਇਨ ਦਾ ਆਫਟਰਨੂਨ ਔਰ ਇਨ ਦਾ ਈਵਨਿੰਗ, ਤਾਂ ਆਪਣੀ ਐਫੀਸ਼ੀਐਂਸੀ ਕਈ ਗੁਣਾ ਵੱਧ ਜੂਗੀ. ਦੇਰ ਆਰ ਵੇਰੀਅਸ ਐਗਜ਼ਾਮਪਲਸ that are taken. One is US Army ਦੀ ਗੱਲ ਕੀਤੀ ਗਈ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ US Army is one of the best armies in the world. ਉਹਨਾਂ ਦੀ ਜਦੋਂ ਡਿਊਰਿੰਗ ਦੇ ਟ੍ਰੇਨਿੰਗ ਦੇ ਦੌਰਾਨ ਉਹਨਾਂ ਨੂੰ ਫੋਰਸਫੁਲੀ ਰੈਸਟ ਕਰਾਇਆ ਜਾਂਦਾ. ਵਾਈ?
because that improves their efficiency. ਉਹਨਾਂ ਦੀ ਟ੍ਰੇਨਿੰਗ ਵਧੀਆ ਢੰਗ ਨਾਲ ਹੋਵੇ ਐਂਡ ਕੰਪਲੀਟ ਕਰਨ ਆਪਣੀ ਟ੍ਰੇਨਿੰਗ ਨੂੰ ਐਂਡ ਉਸ 'ਚੋਂ ਸਿੱਖਣ, ਉਸ ਕਰਕੇ ਉਹਨਾਂ ਨੂੰ ਪ੍ਰੋਪਰ ਰੈਸਟ ਦਿੱਤੀ ਜਾਂਦੀ ਹੈ, ਅਤੇ ਇਸ ਕਰਕੇ ਉਹ ਕਈ ਗੁਣਾ ਵਧੀਆ ਕੰਮ ਕਰਦੇ ਨੇ ਐਜ਼ ਕੰਪੇਅਰ ਟੂ ਇਫ ਦੇ ਕੰਟੀਨਿਊਸਲੀ ਕੀਪ ਔਨ ਟ੍ਰੇਨਿੰਗ। ਜੇ ਲਗਾਤਾਰ ਹੀ ਕਰਦੇ ਰਹਿਣਗੇ ਤਾਂ ਉਹਨਾਂ ਵਧੀਆ ਰਿਜ਼ਲਟ ਨਹੀਂ ਦੇ ਸਕਣਗੇ। ਇੱਕ ਹੋਰ ਬੜੀ ਇੰਟਰਸਟਿੰਗ ਐਗਜ਼ਾਮਪਲ ਦੈਟ ਇਜ਼ ਆਫ ਵਿੰਸਟਨ ਚਰਚਿਲ, who was the wartime prime minister of England during Second World War ਉਦੋਂ ਸੀ। and what was his routine? That the important thing is that he was able to work 16 hours per day, and that too continuously for 4 years during the time of war. ਉਹ 16 ਘੰਟੇ ਹਰ ਰੋਜ਼ ਕੰਮ ਕਰਦਾ ਸੀ ਐਂਡ ਪੂਰੇ ਕਈ ਸਾਲ ਤੱਕ ਉਹ ਇਸ ਰਿਸਪੌਂਸਿਬਿਲਿਟੀ ਨੂੰ ਬੜੀ ਹੀ ਵਧੀਆ ਢੰਗ ਨਾਲ ਨਿਭਾ ਕੇ ਗਿਆ। ਅਤੇ ਵਾਟ ਵਾਜ਼ ਹਿਜ਼ ਸੀਕ੍ਰੇਟ, ਹਾਊ ਹੀ ਵਾਜ਼ ਏਬਲ ਟੂ ਡੂ ਦੈਟ? ਬਿਕੋਜ਼ ਹੀ ਹੈਡ ਦਿਸ ਹੈਬਿਟ ਆਫ ਟੇਕਿੰਗ ਐਨ ਆਫਟਰਨੂਨ ਨੈਪ ਐਂਡ ਐਨ ਈਵਨਿੰਗ ਨੈਪ। ਉਹ ਜਿਵੇਂ ਸਵੇਰੇ ਉੱਠਦਾ ਸੀ, ਆਪਣਾ ਡਿਕਟੇਟ ਕਰਦਾ ਸੀ ਆਰਡਰ ਐਂਡ ਕਾਲ ਅਟੈਂਡ ਕਰਦਾ ਸੀ ਐਂਡ other things like reading newspaper, ਇਸ ਤਰ੍ਹਾਂ ਦੇ। ਤਾਂ 11 ਵਜੇ ਤੱਕ ਉਹ ਉਹ ਕੋਈ ਕੁਰਸੀ 'ਤੇ ਬੈਠ ਕੇ ਨਹੀਂ 16 ਘੰਟੇ ਕੰਮ ਕਰਦਾ ਸੀ, ਆਪਣੇ ਬੈੱਡ ਤੋਂ ਹੀ ਲੱਗ ਜਾਂਦਾ ਸੀ ਕੰਮ ਕਰਨ। ਐਂਡ ਹੀ ਵਾਜ਼ ਲੇਇੰਗ ਔਨ ਹਿਜ਼ ਬੈੱਡ, ਸਟਾਰਟਡ ਹਿਜ਼ ਵਰਕ, ਉਸੇ ਤਰ੍ਹਾਂ ਹੀ ਕੰਮ ਕਰਨ ਲੱਗ ਜਾਂਦਾ ਸੀ ਬੈੱਡ 'ਤੇ ਪਿਆ ਪਏ। ਅਤੇ ਫਿਰ ਜਦੋਂ ਆਫਟਰਨੂਨ ਲੰਚ ਤੋਂ ਬਾਅਦ ਉਸ ਦੀ ਰੂਟੀਨ ਸੀ ਕਿ ਉਹਨੇ 1 ਘੰਟਾ ਰੈਸਟ ਕਰਨੀ ਹੈ। ਐਂਡ ਈਵਨਿੰਗ 'ਚ ਡਿਨਰ ਦਾ ਉਹਦਾ ਟਾਈਮ ਸੀ 8 ਵਜੇ ਦਾ। 8 ਵਜੇ ਤੋਂ ਪਹਿਲਾਂ 2 ਘੰਟੇ ਉਹਨੇ ਰੈਸਟ ਕਰਨੀ ਹੈ। ਐਂਡ ਜਦੋਂ ਉਹ ਡਿਨਰ ਕਰਕੇ ਉਹ ਪੂਰਾ ਫਰੈਸ਼ ਹੁੰਦਾ ਸੀਗਾ ਅਤੇ ਹੈਲਦੀ ਉਹਦੀ ਬੋਡੀ ਹੁੰਦੀ ਸੀ ਐਂਡ ਹੀ ਵਾਜ਼ ਏਬਲ ਟੂ ਕੰਟੀਨਿਊ ਇਟ ਪਾਸਟ ਮਿਡਨਾਈਟ। ਕਾਫੀ ਦੇਰ ਰਾਤ ਤੱਕ ਉਹ ਕੰਮ ਕਰਦਾ ਰਹਿੰਦਾ ਸੀ। ਐਂਡ ਵੀ ਆਲ ਨੋ ਕਿ ਉਹਨੇ ਕਿਸ ਤਰ੍ਹਾਂ ਇੰਗਲੈਂਡ ਨੂੰ ਸੈਕਿੰਡ ਵਰਲਡ ਵਾਰ 'ਚ ਜਿੱਤ ਦਿਵਾਈ ਹੈ, ਕਿਸ ਤਰ੍ਹਾਂ ਇਹ ਸਭ ਕੁਛ ਹੋਇਆ। ਅਨਦਰ ਐਗਜ਼ਾਮਪਲ ਇਜ਼ ਆਫ ਜੌਨ ਡੀ ਰੌਕਫੈਲਰ, who was very famous for 2 things. One was that until that time he was the person who accumulated greatest wealth of that time. ਸਭ ਤੋਂ ਜ਼ਿਆਦਾ ਪੈਸੇ ਕਮਾਉਣ ਵਾਲਾ ਉਸ ਟਾਈਮ ਤੱਕ ਦਾ ਇਨਸਾਨ ਜੌਨ ਡੀ ਰੌਕਫੈਲਰ। And the second thing is he lived up to the age of 98, 98 ਸਾਲ ਦੀ ਉਮਰ ਤੱਕ ਉਹ ਰਿਹਾ, ਉਹਨੇ ਉਮਰ ਭੋਗੀ ਏਡੀ ਲੰਬੀ। and that too running his business successfully, profitably, productively, ਹਰ ਤਰ੍ਹਾਂ ਨਾਲ ਸਕਸੈਸਫੁਲ ਢੰਗ ਨਾਲ ਉਹਨੇ ਆਪਣਾ ਬਿਜ਼ਨਸ ਸਾਂਭਿਆ, ਤਰੱਕੀ ਕੀਤੀ ਐਂਡ ਇੰਨੇ ਲੰਬੇ ਸਮੇਂ ਤੱਕ। ਐਂਡ what was the secret? What was his secret? Again, he had this habit of taking an afternoon nap of half an hour. ਉਸ ਟਾਈਮ ਉਹ ਮਤਲਬ ਅੱਧਾ ਘੰਟਾ ਜਾਂ 1 ਘੰਟਾ ਉਹ ਦੁਪਹਿਰ ਵੇਲੇ ਪੱਕਾ ਹੀ ਸੀ ਉਹਦੀ, ਦੈਟ ਵਾਜ਼ ਹਿਜ਼ ਰੂਟੀਨ ਕਿ ਉਹਨੇ ਆਫਟਰਨੂਨ ਨੈਪ ਲੈਣੀ ਹੈ। ਐਂਡ ਡਿਊਰਿੰਗ ਦੈਟ ਪੀਰੀਅਡ ਈਵਨ ਦ ਪ੍ਰੈਜ਼ੀਡੈਂਟ ਆਫ ਯੂਨਾਈਟਿਡ ਸਟੇਟਸ ਉਹ ਵੀ ਹਿੰਮਤ ਨਹੀਂ ਕਰਦਾ ਸੀ ਕਿ ਉਹਨੂੰ ਡਿਸਟਰਬ ਕਰੇ, ਮਤਲਬ ਕੋਈ ਵੀ ਉਹਨੂੰ ਡਿਸਟਰਬ ਨਹੀਂ ਕਰ ਸਕਦਾ ਸੀ ਉਹਦੇ ਰੈਸਟ ਪੀਰੀਅਡ ਦੇ ਦੌਰਾਨ, ਬਿਕੋਜ਼ ਉਹਨੂੰ ਪਤਾ ਸੀ ਜੇ ਉਹ ਰੈਸਟ ਲੈ ਕੇ ਜਦੋਂ ਪ੍ਰੋਪਰ ਰੈਸਟ ਮਿਲੂਗੀ ਉਹਨੂੰ ਬੋਡੀ ਨੂੰ, ਦੈਨ ਹੀ ਇਜ਼ ਏਬਲ ਟੂ ਡੂ ਦ ਰੈਸਟ ਆਫ ਹਿਜ਼ ਵਰਕ ਮੋਰ ਇਫੈਕਟਿਵਲੀ, ਐਫੀਸ਼ੀਐਂਟਲੀ, ਤਾਂ ਉਹ ਕਰ ਸਕਦਾ। ਤਾਂ ਰੈਸਟ ਦੀ ਮਹੱਤਤਾ ਨੂੰ ਸਮਝਦਾ ਸੀ, importance of rest. Another example is of Henry Ford. In the book there is a thought shared by Henry Ford. ਉਹਨੇ ਇੱਕ ਗੱਲ ਕਹੀ ਹੈ ਕਿ when he never stand when he can sit down and he never sit down when he can lie down. ਮਤਲਬ ਜੇ ਕੁਰਸੀ ਪਈ ਹੈ ਤਾਂ ਉਹ ਖੜਾ ਨਹੀਂ ਰਹੂਗਾ ਐਂਡ ਜੇ ਉਹ ਪੈ ਸਕਦਾ ਹੈ ਤਾਂ ਉਹ ਬੈਠਾ ਨਹੀਂ ਰਹੂਗਾ। ਇਟਸ ਵੈਰੀ ਇੰਟਰਸਟਿੰਗ। ਤਾਂ ਉਸ ਦਾ ਇਹ ਢੰਗ ਸੀ ਕੰਮ ਕਰਨ ਦਾ ਕਿ ਬੋਡੀ ਨੂੰ ਰੈਸਟ ਪੋਜੀਸ਼ਨ 'ਚ ਰੱਖਣਾ, ਇਹਨੂੰ ਰੈਸਟ ਦਿਵਾਉਣੀ ਹੈ, ਫਰੀਕੁਐਂਟ ਰੈਸਟ ਟਾਈਮ ਬਾਅਦ, ਤਾਂ ਕਿ
that the body does not get fully exhausted, fully tired, ਇੰਨੀ ਨਾ ਥੱਕ ਜੇ, ਬੇਹਾਲ ਨਾ ਹੋ ਜੇ ਕਿ ਕੰਮ ਕਰਨ ਨੂੰ ਜੀ ਨਾ ਕਰੇ, ਇੰਟਰਸਟ ਬਣਿਆ ਰਹੇ। that was his routine, his way of doing things। ਤਾਂ ਇਸ 'ਚ ਗੱਲ ਇਹ ਹੈ ਕਿ ਸਿੱਖਣ ਵਾਲੀ ਦਾ ਲੈਸਨ ਹੇਅਰ ਇਜ਼ ਕਿ ਸਰੀਰ ਨੂੰ, ਬੋਡੀ ਨੂੰ ਥੱਕਣ ਹੀ ਨਹੀਂ ਦੇਣਾ, ਫਟੀਗ ਨੂੰ ਪ੍ਰੀਵੈਂਟ ਕਰਨਾ। that is what I said in the beginning of this video, कि this is a technique to prevent fatigue, in order to prevent worry। Here one important thing is कि हर बंदा इस टेक्निक ਨੂੰ हर एक ਨੂੰ फॉलो ਕਰਨ 'ਚ प्रॉब्लम है। there is a section of people who are in 9 to 5 job, ਜਿਹੜੇ 9 ਤੋਂ 5 ਵਾਲੀ ਜੌਬ 'ਚ ਹੁੰਦੇ ਨੇ, and they have a boss over their head, they are under supervision। ਤਾਂ ਉਹਨਾਂ ਨੂੰ ਆਫਟਰਨੂਨ ਨੈਪ ਉਹ ਆਪਣੇ ਬੌਸ ਦੇ ਸਾਹਮਣੇ ਜਾ ਕੇ ਸੌਂ ਤਾਂ ਨਹੀਂ ਨਾ ਸਕਦੇ। for them there is a kind of ਉਹਨਾਂ ਵਾਸਤੇ ਵੀ ਇੱਕ ਹੱਲ ਹੈ, ਸੋਲਿਊਸ਼ਨ ਹੈ। ਐਂਡ ਬੁੱਕ ਵਿੱਚ ਇਹ ਦੱਸਿਆ ਗਿਆ ਕਿ ਜੋ 9 to 5 ਜੌਬ ਵਾਲੇ ਨੇ, ਜੇ ਉਹ ਸੌਂ ਨਹੀਂ ਸਕਦੇ in the afternoon, if they can't take a nap, they can at least sit down on a chair with their eyes closed and ਉਹ ਜੋ ਅੱਧਾ ਘੰਟਾ 15 ਮਿੰਟ 20 ਮਿੰਟ ਅੱਖਾਂ ਬੰਦ ਕਰਕੇ ਬੈਠਣਗੇ, ਜਾਂ ਜੇ ਪੈ ਸਕਦੇ ਨੇ, ਜੇ ਸੌਂ ਨਹੀਂ ਸਕਦੇ ਤਾਂ ਉਹਨਾਂ ਦੀ ਬੋਡੀ ਐਂਡ ਮਾਈਂਡ ਵਿਲ ਗੈਟ ਰਿਲੈਕਸਡ। ਤਾਂ ਉਹਨਾਂ ਦੀ ਉਹ ਰਿਕਵਰੀ ਰਿਪੇਅਰ ਹੋ ਜਾਊਗੀ and they are ready for the rest of the job and they are going to do well। ਤਾਂ ਇਹ ਗੱਲ ਇੱਕ ਹੋਰ ਲਾਸਟ, there was an experiment that was conducted on a laborer, on people who do physical work। ਉਹਨਾਂ ਦੇ ਉੱਤੇ ਐਕਸਪੈਰੀਮੈਂਟ ਕੰਡਕਟ ਕੀਤਾ ਗਿਆ, ਜਿਸ 'ਚ ਦੇਖਿਆ ਗਿਆ ਕਿ ਐਵਰੇਜ ਜੋ ਲੇਬਰਰ ਹੈ ਉਹ ਜਿੰਨਾ ਕੰਮ ਕਰਦਾ, ਐਂਡ ਵੈਨ ਅ ਪ੍ਰੋਪਰ ਰੈਸਟ ਇਜ਼ ਗਿਵਨ ਟੂ ਅ ਲੇਬਰਰ ਐਵਰੀ ਆਵਰ, ਹਰ ਘੰਟੇ ਜਦੋਂ ਉਹਨੂੰ 15-20 ਮਿੰਟ ਦੀ ਪ੍ਰੋਪਰ ਰੈਸਟ ਦਿੱਤੀ ਜਾਂਦੀ ਹੈ, ਤਾਂ actually he could do 4 times more work than what he was doing earlier। ਉਸ ਤੋਂ 4 ਗੁਣਾ ਜ਼ਿਆਦਾ ਉਹ ਕੰਮ ਕਰ ਸਕਦਾ ਸੀ। and this experiment was conducted and ਇਹ ਜਿਹੜੀ ਹੈ scientifically based ਹੈ, ਇਹ proved ਚੀਜ਼ ਹੈ। ਤਾਂ at the end I would say, if we implement this technique of giving our body frequent rest and preventing it from getting tired, fatigued, so we can also improve our efficiency and effectiveness। and the rest of the techniques, other techniques that we will cover in the coming next videos। Till then, see you, have a great day।